ਇਸ ਸ਼ਲੋਕ ਵਿੱਚ ਗੁਰੂ ਨਾਨਕ ਦੇਵ ਸਾਹਿਬ ਜੀ ਨੇ 550 ਸਾਲ ਪਹਿਲਾਂ ਜਿਹੜਾ ਸੰਦੇਸ਼ ਦੁਨੀਆ ਨੂੰ ਦਿੱਤਾ, ਉਹਦੇ ਬਾਰੇ ਅੱਜ ਸਾਇੰਸ ਵੀ ਗੱਲ ਕਰਦੀ ਹੈ। ਪੂਰੀ ਦੁਨੀਆ ਦੇ ਵਿੱਚ ਇਸ ਗੱਲ ਦੀ ਚਰਚਾ ਹੁੰਦੀ ਹੈ ਵੀ ਪਾਣੀ ਨੂੰ ਕਿਵੇਂ ਬਚਾਇਆ ਜਾਏ, ਪਵਨ ਨੂੰ ਕਿਵੇਂ ਸਾਫ਼ ਸੁਥਰਾ ਰੱਖਿਆ ਜਾਏ ਔਰ ਧਰਤੀ ਨੂੰ ਅਸੀਂ ਕਿਵੇਂ ਜ਼ਹਿਰੀਲੀ ਹੋਣ ਤੋਂ ਬਚਾਈਏ। ਸੋ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਆਪਣੇ ਇਸ ਸ਼ਲੋਕ ਦੇ ਅੰਦਰ ਕਿੱਡੇ ਗਹਿਰੇ ਬਚਨ ਕੀਤੇ ਨੇ, ਉਹ ਅਸੀਂ ਅੱਜ ਦੇ ਸ਼ਲੋਕ ਵਿੱਚ ਵਿਚਾਰਨ ਦੀ ਕੋਸ਼ਿਸ਼ ਕਰਾਂਗੇ। ਸਤਿਗੁਰੂ ਜੀ ਫਰਮਾਉਂਦੇ ਨੇ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਪਵਨ ਨੂੰ ਮਹਾਰਾਜ ਜੀ ਨੇ ਗੁਰੂ ਆਖਿਆ। ਪਵਨ ਗੁਰੂ, ਪਾਣੀ ਪਿਤਾ, ਮਾਤਾ ਧਰਤ ਮਹੱਤ। ਜਿਹੜੀ ਹਵਾ ਉਹ ਗੁਰੂ ਦੇ ਸਮਾਨ ਹੈ। ਜਿਹੜੀ ਹਵਾ ਹੈ ਨਾ, ਗੁਰੂ ਸਾਹਿਬ ਨੇ ਉਹਨੂੰ ਬੜਾ ਉੱਚਾ ਦਰਜਾ ਦਿੱਤਾ ਹੈ। ਪਵਨ ਗੁਰੂ ਪਾਣੀ ਪਿਤਾ। ਔਰ ਗੁਰੂ ਸਾਹਿਬ ਜੀ ਨੇ ਪਵਨ ਨੂੰ ਗੁਰੂ ਕਿਉਂ ਕਿਹਾ? ਕਿਉਂਕਿ ਜਿਹੜਾ ਗੁਰੂ ਹੈ ਨਾ, ਉਹਦੇ ਬਿਨਾਂ ਅਧਿਆਤਮਕ ਜੀਵਨ ਜਿਹੜਾ ਉਹ ਅਧੂਰਾ ਹੈ। ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੇ। ਗੁਰ ਬਿਨ ਸੁਰਤ ਨਾ ਸਿੱਧ, ਗੁਰੂ ਬਿਨ ਮੁਕਤ ਨਾ ਪਾਵੇ। ਜਾਂ ਗੁਰੂ ਸਾਹਿਬ ਦੇ ਵੀ ਅਸੀਂ ਬਚਨ ਪੜ੍ਹਦੇ ਹਾਂ ਕਿ ਕੁੰਭੇ ਬੱਦਾ ਜਲ ਰਹਿ, ਜਲ ਬਿਨ ਕੁੰਭ ਨਾ ਹੋਏ। ਗਿਆਨ ਕਾ ਬੱਦਾ ਮਨ ਰਹਿ, ਗੁਰ ਬਿਨ ਗਿਆਨ ਨਾ ਹੋਏ। ਵੀ ਗੁਰੂ ਤੋਂ ਬਿਨਾਂ ਮਨੁੱਖ ਨੂੰ ਗਿਆਨ ਨਹੀਂ ਹੋ ਸਕਦਾ। ਗੁਰੂ ਜਿਹੜਾ ਉਹ ਅਧਿਆਤਮਕ ਜੀਵਨ ਦਾ ਆਧਾਰ ਹੈ। ਇਵੇਂ ਹੀ ਇਸ ਸੰਸਾਰ ਦਾ, ਇਸ ਧਰਤੀ ਦਾ ਜਿਹੜਾ ਜੀਵਨ ਹੈ, ਉਹਦਾ ਆਧਾਰ ਜਿਹੜੀ ਆ ਉਹ ਪਵਨ ਹੈ। ਭੋਜਨ ਤੋਂ ਬਿਨਾਂ ਬੰਦਾ ਕੁਝ ਦਿਨ ਕੱਢ ਸਕਦਾ ਹੈ, ਪਾਣੀ ਤੋਂ ਬਿਨਾਂ ਕੁਝ ਸਮਾਂ ਕੱਢ ਸਕਦਾ ਹੈ, ਪਰ ਪਵਨ ਤੋਂ ਬਿਨਾਂ, ਆਕਸੀਜਨ ਤੋਂ ਬਿਨਾਂ ਤੇ ਬੰਦਾ ਕੁਝ ਮਿੰਟ ਵੀ ਜਿਹੜਾ ਉਹ ਜਿਉਂਦਾ, ਉਸ ਤੋਂ ਬਿਨਾਂ ਜਿਹੜਾ ਉਹ ਜਿਉਂਦਾ ਨਹੀਂ ਰਹਿ ਸਕਦਾ। ਕੁਝ ਮਿੰਟ ਵੀ ਨਹੀਂ ਕੱਢ ਸਕਦਾ। ਜਿਹੜੀ ਪਵਨ ਹੈ ਉਹ ਸਾਡੇ ਲਈ ਇੰਨੀ ਜ਼ਰੂਰੀ ਹੈ। ਜਿਹੜੀ ਆਕਸੀਜਨ ਹੈ ਉਹ ਇੰਨੀ ਸਾਡੇ ਲਈ ਜ਼ਰੂਰੀ ਹੈ। ਹਾਲਾਂਕਿ ਜਿਹੜੀ ਹਵਾ ਹੈ ਉਹਦੇ ਵਿੱਚ ਹੋਰ ਵੀ ਗੈਸਾਂ ਹੁੰਦੀਆਂ ਨੇ ਔਰ 21% ਉਹਦੇ ਵਿੱਚ ਆਕਸੀਜਨ ਹੁੰਦੀ ਹੈ। ਪਰ ਗੁਰੂ ਸਾਹਿਬ ਜੀ ਨੇ ਸਾਰੀ ਪਵਨ ਦੀ ਗੱਲ ਕੀਤੀ ਹੈ, ਕਿਉਂਕਿ ਧਰਤੀ 'ਤੇ ਜਿਹੜਾ ਜੀਵਨ ਹੈ ਨਾ, ਉਹਦੇ ਲਈ ਸਾਰੀ ਹੀ ਹਵਾ ਦੀ ਜ਼ਰੂਰਤ ਹੈ। ਉਹਦੇ 'ਚ ਨਾਈਟ੍ਰੋਜਨ ਵੀ ਹੋ ਸਕਦਾ ਹੈ ਔਰ ਆਕਸੀਜਨ ਵੀ ਜਿਹੜੀ ਆ ਉਹ ਮਨੁੱਖ ਲਈ ਜ਼ਰੂਰੀ ਹੈ। ਔਰ ਜਿਵੇਂ ਰੁੱਖਾਂ ਬੂਟਿਆਂ ਲਈ ਕਾਰਬਨ ਡਾਈਆਕਸਾਈਡ ਜ਼ਰੂਰੀ ਹੈ, ਸੋ ਇਸੇ ਤਰ੍ਹਾਂ ਮਹਾਰਾਜ ਕਹਿੰਦੇ ਨੇ ਪਵਨ ਗੁਰੂ ਹੈ। ਪਵਨ ਨੂੰ, ਹਵਾ ਨੂੰ ਮਹਾਰਾਜ ਜੀ ਨੇ ਬੜਾ ਉੱਚਾ ਦਰਜਾ ਦਿੱਤਾ ਹੈ। ਇਹਦੇ ਪਿੱਛੇ ਗੁਰੂ ਸਾਹਿਬ ਜੀ ਦੇ ਹੋਰ ਵੀ ਬੜੇ ਗਹਿਰੇ ਬਚਨ ਨੇ। ਜਿਵੇਂ ਨਾ ਸਿੱਖ ਧਰਮ ਦੇ ਵਿੱਚ ਸ਼ਬਦ ਨੂੰ ਗੁਰੂ ਕਿਹਾ ਹੈ ਗੁਰੂ ਸਾਹਿਬ ਜੀ ਨੇ। ਜਦੋਂ ਜੋਗੀਆਂ ਨੇ ਸਵਾਲ ਕੀਤਾ ਸੀ ਨਾ, ਜਦੋਂ ਮਹਾਰਾਜ ਸੱਚੇ ਪਾਤਸ਼ਾਹ ਜੀ ਆਪਣੀ ਉਦਾਸੀ ਦੌਰਾਨ ਜੋਗੀਆਂ ਨੂੰ ਮਿਲੇ ਸਨ ਤੇ ਜੋਗੀਆਂ ਨੇ ਸਵਾਲ ਕੀਤਾ ਸੀ, ਤੇ ਮਹਾਰਾਜ ਨੇ ਉੱਥੇ ਵੀ ਇਹੀ ਉੱਤਰ ਦਿੱਤਾ ਸੀ, ਪਵਨ ਆਰੰਭ ਸਤਿਗੁਰ ਮਤ ਵੇਲਾ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਔਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ 'ਚ ਇਹ ਵੀ ਬਚਨ ਆਇਆ ਕਿ ਇਹ ਸਾਰਾ ਕੁਝ ਬਣਨ ਤੋਂ ਪਹਿਲਾਂ, ਪਾਣੀ ਦੇ ਬਣਨ ਤੋਂ ਪਹਿਲਾਂ ਜਿਹੜੀ ਆ ਉਹ ਹਵਾ ਬਣੀ, ਪਵਨ ਬਣੀ। ਸਾਚੇ ਤੇ ਪਵਣਾ ਭਇਆ, ਪਵਣੈ ਤੇ ਜਲ ਹੋਏ। ਜਲ ਤੇ ਤਿਰਭਵਨ ਸਾਜਿਆ, ਘਟ ਘਟ ਜੋਤ ਸਮੋਏ। ਪਾਣੀ ਤੋਂ ਪਹਿਲਾਂ ਜੇ ਕਿਸੇ ਚੀਜ਼ ਦਾ ਜਨਮ ਹੋਇਆ, ਜਦੋਂ ਇਹ ਧਰਤੀ ਬਣੀ, ਬ੍ਰਹਿਮੰਡ ਬਣਿਆ, ਉਹ ਪਵਨ ਦਾ ਜਨਮ ਹੋਇਆ, ਹਵਾ ਦਾ ਜਨਮ ਹੋਇਆ। ਬੇਸ਼ੱਕ ਉਦੋਂ ਕਈ ਤਰ੍ਹਾਂ ਦੀਆਂ ਗੈਸਾਂ ਜਿਹੜੀਆਂ ਨੇ ਉਹ ਪੈਦਾ ਹੋਈਆਂ, ਜਿਵੇਂ ਹਾਈਡਰੋਜਨ ਆਦਿਕ ਜਾਂ ਹੋਰ ਕਈ ਤਰ੍ਹਾਂ ਦੀਆਂ ਗੈਸਾਂ, ਜਿਹਦੇ ਤੋਂ ਫਿਰ ਹੌਲੀ ਹੌਲੀ ਆਕਸੀਜਨ, ਫਿਰ ਬੱਦਲ ਬਣੇ, ਬਰਸਾਤ ਹੋਈ, ਪਾਣੀ ਬਣਿਆ ਤੇ ਜੀਵਨ ਦੀ ਜਿਹੜੀ ਆ ਉਹ ਆਰੰਭਤਾ ਹੋਈ। ਗੁਰੂ ਸਾਹਿਬ ਜੀ ਫਰਮਾਉਂਦੇ ਨੇ। ਸੋ ਸਭ ਤੋਂ ਪਹਿਲਾਂ ਇਸ ਧਰਤੀ 'ਤੇ ਜੇ ਕੁਝ ਚੀਜ਼ ਬਣੀ ਤੇ ਮਹਾਰਾਜ ਕਹਿੰਦੇ ਨੇ ਪਵਨ ਬਣੀ। ਇਸ ਕਰਕੇ ਪਵਨ ਦਾ ਜ਼ਿਕਰ ਮਹਾਰਾਜ ਸਭ ਤੋਂ ਪਹਿਲਾਂ ਕਰਦੇ ਨੇ। ਔਰ ਜੀਵਨ ਦੀ ਜੇ ਕੋਈ ਸਭ ਤੋਂ ਜ਼ਿਆਦਾ ਪਹਿਲੀ ਲੋੜੀਂਦੀ ਚੀਜ਼ ਹੈ, ਉਹ ਹੈ ਪਵਨ, ਜਿਹਦੇ ਨਾਲ ਅਸੀਂ ਸਾਹ ਲੈਂਦੇ ਹਾਂ, ਜਿਹਦੇ 'ਚੋਂ ਆਕਸੀਜਨ ਤੋਂ ਸਾਡੇ ਸਰੀਰ ਨੂੰ ਊਰਜਾ ਮਿਲਦੀ ਹੈ, ਜੋ ਸਾਡੇ ਲਈ ਸਭ ਤੋਂ ਪਹਿਲੀ ਵੱਡੀ ਜ਼ਰੂਰਤ ਹੈ। ਸੋ ਗੁਰੂ ਸਾਹਿਬ ਜੀ ਨੇ ਪਵਨ ਦੀ ਗੱਲ ਕੀਤੀ ਹੈ ਸ਼ਲੋਕ ਦੇ ਵਿੱਚ, ਔਰ ਸ਼ਬਦ ਦਾ ਪੁਜਾਰੀ ਸਾਨੂੰ ਬਣਾਇਆ, ਸ਼ਬਦ ਗੁਰੂ। ਔਰ ਜਿਹੜਾ ਸ਼ਬਦ ਹੈ ਨਾ, ਸ਼ਬਦ ਨੂੰ ਕੀ ਕਿਹਾ ਜਾਂਦਾ? ਸਾਊਂਡ। ਸਾਊਂਡ ਜਿਹੜਾ ਟਰੈਵਲ ਕਰਦਾ ਉਹ ਵੀ ਪਵਨ 'ਚ ਹੀ ਕਰਦਾ, ਹਵਾ 'ਚ ਹੀ ਕਰਦਾ। ਜਦੋਂ ਅਸੀਂ ਕੁਝ ਵੀ ਬੋਲਦੇ ਹਾਂ, ਅਸੀਂ ਕੋਈ ਵੀ ਸ਼ਬਦ ਬੋਲਦੇ ਹਾਂ, ਕਿਸੇ ਨਾਲ ਗੱਲ ਕਰਦੇ ਹਾਂ,
ਔਰ ਜਿਹੜੀ ਉਹ ਆਵਾਜ਼ ਹੁੰਦੀ ਹੈ, ਸਾਊਂਡ ਹੁੰਦਾ ਹੈ, ਜਾਂ ਜਿਹੜਾ ਕੋਈ ਵੀ ਅਸੀਂ ਸ਼ਬਦ ਬੋਲਦੇ ਹਾਂ, ਜਿਹੜਾ ਦੂਜੇ ਲੋਕਾਂ ਤੱਕ ਪਹੁੰਚਦਾ ਹੈ, ਉਹ ਹਵਾ ਦੇ ਰਾਹੀਂ ਹੀ ਪਹੁੰਚਦਾ ਹੈ। ਸ਼ਬਦ ਜਿਹੜਾ ਉਹ ਹਵਾ ਦੇ ਵਿੱਚ ਟਰੈਵਲ ਕਰਦਾ ਹੈ, ਕਿਉਂਕਿ ਉਹਦੇ ਵਿੱਚ ਜਿਹੜੀਆਂ ਨੇ ਉਹ ਸਾਊਂਡ ਦੀਆਂ ਵਾਈਬ੍ਰੇਸ਼ਨ ਵੇਵਸ ਹੁੰਦੀਆਂ ਨੇ, ਤਰੰਗਾਂ ਹੁੰਦੀਆਂ ਨੇ, ਜਿਹੜੀਆਂ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਪਹੁੰਚਦੀਆਂ ਨੇ। ਅਸੀਂ ਕੋਈ ਵੀ ਗੱਲ ਕਰਦੇ ਹਾਂ, ਕੋਈ ਵੀ ਆਵਾਜ਼ ਹੁੰਦੀ ਹੈ, ਸਾਊਂਡ ਹੁੰਦੀ ਹੈ, ਸ਼ਬਦ ਹੁੰਦਾ ਹੈ, ਉਹ ਹਵਾ ਦੇ ਵਿੱਚ ਚੱਲ ਕੇ, ਹਵਾ ਦੇ ਵਿੱਚ ਯਾਤਰਾ ਕਰਕੇ, ਹਵਾ ਦੇ ਕਣਾਂ ਦੇ ਵਿੱਚ ਯਾਤਰਾ ਕਰਕੇ, ਵਾਈਬ੍ਰੇਸ਼ਨ ਵੇਵਸ ਦੇ ਰਾਹੀਂ ਜਾਂ ਤਰੰਗਾਂ ਦੇ ਰਾਹੀਂ ਦੂਜੇ ਤੱਕ ਪਹੁੰਚਦਾ। ਅਸੀਂ ਤਾਂ ਹੀ ਕਈ ਵਾਰੀ ਕਹਿੰਦੇ ਹਾਂ ਨਾ ਬਈ ਕੋਈ ਸ਼ਬਦ ਮੇਰੇ ਦਿਲ ਨੂੰ ਛੂਹ ਗਿਆ, ਕੋਈ ਸ਼ਬਦ ਮੇਰੇ ਦਿਲ ਨੂੰ ਛੂਹ ਗਿਆ, ਕੋਈ ਗੱਲ ਮੇਰੇ ਦਿਲ ਨੂੰ ਛੂਹ ਗਈ। ਕਿਵੇਂ ਛੂਹ ਗਈ? ਕਿਉਂਕਿ ਉਹ ਤਰੰਗਾਂ ਨੇ ਜਿਹੜੀਆਂ ਸਾਡੇ ਦਿਲ ਨੂੰ ਛੂਹ ਗਈਆਂ, ਸਾਡੇ ਹਿਰਦੇ ਨੂੰ ਛੂਹ ਗਈਆਂ। ਔਰ ਗੁਰੂ ਸਾਹਿਬ ਜੀ ਨੇ ਜਿਹੜੀ ਸ਼ਬਦ ਦੀ ਗੱਲ ਕੀਤੀ ਆ ਵੀ ਸ਼ਬਦ ਗੁਰੂ ਸੁਰਤ ਧੁਨ ਚੇਲਾ, ਉਹ ਸ਼ਬਦ ਦੇ ਅੰਦਰ ਜਿਹੜਾ ਪ੍ਰਮਾਤਮਾ ਵੱਲੋਂ ਆਇਆ ਹੋਇਆ ਗਿਆਨ ਹੈ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਜਬ ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਜਿਹੜੀ ਧੁਰ ਦੀ ਬਾਣੀ ਹੈ, ਜੋ ਪ੍ਰਮਾਤਮਾ ਵੱਲੋਂ ਆਇਆ ਹੋਇਆ ਗਿਆਨ, ਜੋ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਦੇ ਹਿਰਦੇ ਵਿੱਚ ਉਤਰਿਆ, ਔਰ ਉਹ ਫਿਰ ਪ੍ਰਮਾਤਮਾ ਵੱਲੋਂ ਆਇਆ ਹੋਇਆ ਇਲਾਹੀ ਗਿਆਨ ਮਹਾਰਾਜ ਜੀ ਨੇ ਸ਼ਬਦਾਂ ਦੇ ਵਿੱਚ, ਜੋ ਕਿ ਉਹ ਗੁਰਮੁਖੀ ਅੱਖਰਾਂ ਦੇ ਵਿੱਚ ਜਾਂ ਇਸ ਭਾਸ਼ਾ ਦੇ ਅੰਦਰ ਮਹਾਰਾਜ ਜੀ ਨੇ ਇਹ ਗਿਆਨ ਜਿਹੜਾ ਉਹ ਦੁਨੀਆ ਨੂੰ ਦਿੱਤਾ। ਸ਼ਬਦ ਇੱਕ ਤਰ੍ਹਾਂ ਦਾ ਬਰਤਨ ਹੈ ਤੇ ਪ੍ਰਮਾਤਮਾ ਵੱਲੋਂ ਆਈ ਹੋਈ ਬਾਣੀ, ਉਹ ਗਿਆਨ ਜੋ ਹੈ ਉਹ ਉਸ ਬਰਤਨ ਦੇ ਅੰਦਰ ਕੀਮਤੀ ਵਸਤੂ ਹੈ, ਜਿਹੜੀ ਗੁਰੂ ਤੋਂ ਇੱਕ ਸਿੱਖ ਤੱਕ ਪਹੁੰਚਦੀ ਹੈ। ਔਰ ਜੋ ਸ਼ਬਦ ਹੈ ਉਹ ਹਵਾ ਦੇ ਵਿੱਚ, ਪਵਨ ਦੇ ਵਿੱਚ ਟਰੈਵਲ ਕਰਕੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਪਹੁੰਚਦਾ ਹੈ। ਜੇ ਹਵਾ ਨਹੀਂ ਹੋਏਗੀ ਤੇ ਸ਼ਬਦ ਵੀ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਨਹੀਂ ਪਹੁੰਚ ਸਕੇਗਾ। ਜੇ ਹਵਾ ਨਹੀਂ ਨਾ ਹੋਏਗੀ ਕਿਤੇ, ਮੰਨ ਲਓ ਹਵਾ ਹੀ ਨਹੀਂ ਨਾ ਹੋਵੇ, ਤੇ ਫਿਰ ਆਵਾਜ਼ ਵੀ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਨਹੀਂ ਜਾ ਸਕੇਗੀ, ਕਿਉਂਕਿ ਉਹਦੇ ਲਈ ਜਾਣ ਲਈ ਪਵਨ ਦੀ ਜ਼ਰੂਰਤ ਹੈ। ਪਵਨ ਹਵਾ ਦੇ ਵਿੱਚ ਸ਼ਬਦ ਟਰੈਵਲ ਕਰੇਗਾ। ਸੋ ਗੁਰੂ ਜਿਹੜਾ ਸਿੱਖ ਦਾ ਗੁਰੂ ਕੀ ਹੈ? ਸ਼ਬਦ। ਔਰ ਪਵਨ ਤੇ ਸ਼ਬਦ ਆਪਸ ਵਿੱਚ ਦੋਵੇਂ ਜੁੜੀਆਂ ਹੋਈਆਂ ਚੀਜ਼ਾਂ ਨੇ, ਕਿਉਂਕਿ ਸ਼ਬਦ ਨੇ ਪਵਨ ਦੇ ਵਿੱਚ ਹੀ ਯਾਤਰਾ ਕਰਕੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਪਹੁੰਚਣਾ ਹੈ। ਇਸ ਕਰਕੇ ਮਹਾਰਾਜ ਜੀ ਨੇ ਕਿਹਾ ਪਵਨ ਗੁਰੂ। ਜਿਹੜੀ ਹਵਾ ਹੈ ਨਾ, ਉਹਦਾ ਬੜਾ ਉੱਚਾ ਦਰਜਾ ਹੈ, ਉਹ ਜੀਵਨ ਦਾ ਆਧਾਰ ਹੈ, ਇਹਦੇ ਬਿਨਾਂ ਜੀਵਨ ਦਾ ਗੁਜ਼ਾਰਾ ਨਹੀਂ। ਪਾਣੀ ਪਿਤਾ, ਤੇ ਗੁਰੂ ਸਾਹਿਬ ਜੀ ਨੇ ਪਾਣੀ ਨੂੰ ਪਿਤਾ ਕਹਿ ਦਿੱਤਾ। ਪਾਣੀ ਨੂੰ ਪਿਤਾ ਕਿਉਂ ਕਿਹਾ? ਪਾਣੀ ਨੂੰ ਪਿਤਾ ਮਹਾਰਾਜ ਜੀ ਨੇ ਇਸ ਕਰਕੇ ਕਿਹਾ ਕਿ ਪਿਤਾ ਜਿਹੜਾ ਉਹ ਆਪਣੇ ਪਰਿਵਾਰ ਦੀ, ਬੱਚਿਆਂ ਦੀ ਪਾਲਣਾ ਕਰਦਾ ਹੈ। ਮਾਂ ਜਨਮ ਦਿੰਦੀ ਹੈ, ਪਿਤਾ ਪਾਲਣਾ ਕਰਦਾ ਹੈ, ਪਿਤਾ ਮਿਹਨਤ ਕਰਦਾ ਹੈ, ਧਨ ਕਮਾ ਕੇ ਲਿਆਉਂਦਾ ਹੈ, ਪਰਿਵਾਰ ਨੂੰ ਪਾਲਦਾ ਹੈ, ਬੱਚਿਆਂ ਨੂੰ ਪਾਲਦਾ ਹੈ। ਜਿਹੜਾ ਪਾਣੀ ਹੈ ਨਾ ਧਰਤੀ ਤੇ, ਉਹ ਜਿੰਨੇ ਜੀਵ ਜੰਤੂ ਨੇ, ਰੁੱਖ ਬੂਟੇ ਨੇ, ਮਨੁੱਖ ਨੇ, ਵਨਸਪਤੀ ਹੈ, ਸਭ ਦੀ ਪਾਲਣਾ ਕਰ ਰਿਹਾ ਹੈ, ਪਿਤਾ ਵਾਂਗਰਾ ਪਾਲਣਾ ਕਰ ਰਿਹਾ ਹੈ। ਪਾਣੀ ਤੋਂ ਬਿਨਾਂ ਵੀ ਜੀਵਨ ਜਿਹੜਾ ਉਹ ਅਧੂਰਾ ਹੈ। ਪਾਣੀ ਤੋਂ ਬਿਨਾਂ ਵੀ ਅਸੀਂ ਜਿਉਂਦੇ ਨਹੀਂ ਰਹਿ ਸਕਦੇ। ਕੋਈ ਵੀ ਚੀਜ਼, ਕੋਈ ਰੁੱਖ ਬੂਟਾ, ਕੋਈ ਮਨੁੱਖ, ਕੋਈ ਪਸ਼ੂ ਪੰਛੀ ਪਾਣੀ ਤੋਂ ਬਿਨਾਂ ਜਿਉਂਦਾ ਨਹੀਂ ਰਹਿ ਸਕਦਾ। ਭਾਈ ਗੁਰਦਾਸ ਜੀ ਨੇ ਨਾ ਆਪਣੀਆਂ ਵਾਰਾਂ ਦੇ ਵਿੱਚ ਵੀ ਪਾਣੀ ਦੀ ਗੱਲ ਕੀਤੀ ਹੈ। ਭਾਈ ਗੁਰਦਾਸ ਜੀ ਕਹਿੰਦੇ ਨੇ ਕਿ ਪਾਣੀ ਕਿਵੇਂ ਪਾਲਣਾ ਕਰਦਾ ਜੀ ਇਹ ਸ੍ਰਿਸ਼ਟੀ ਦੀ। ਭਾਈ ਸਾਹਿਬ ਕਹਿੰਦੇ ਨੇ ਜਿਹੜੇ ਰੁੱਖ ਬੂਟੇ ਨੇ ਨਾ, ਜਿਹੜੀ ਵਨਸਪਤੀ ਹੈ ਜਾਂ ਲੱਕੜ ਹੈ, ਜੋ ਉਹਦੀ ਪਾਣੀ ਜੋ ਹੈ ਕਿਵੇਂ ਪਾਲਣਾ ਕਰਦਾ ਹੈ। ਪਹਿਲਾਂ ਤੇ ਉਹਨੂੰ ਇੱਕ ਛੋਟੇ ਜਿਹੇ ਪੌਦੇ ਤੋਂ ਲੈ ਕੇ ਜਦੋਂ ਵੱਡਾ ਰੁੱਖ ਬਣਦਾ ਹੈ, ਉਹਦੇ ਕਣ ਕਣ ਵਿੱਚ, ਉਹਦੇ ਇੱਕ ਇੱਕ ਪੱਤੇ ਵਿੱਚ, ਉਹਦੀ ਇੱਕ ਇੱਕ ਸ਼ਾਖਾ ਦੇ ਵਿੱਚ ਪਾਣੀ ਜਿਹੜਾ ਪੂਰੇ ਪੇਡੇ ਵਿੱਚ, ਰੁੱਖ ਦੇ ਵਿੱਚ ਜੋ ਹੈ ਉਹ ਸਮਾਇਆ ਹੁੰਦਾ। ਸਾਡੇ ਸਰੀਰ ਵਿੱਚ ਵੀ ਇੰਝ ਹੀ ਹੈ। ਮੰਨ ਲਓ ਮਨੁੱਖ ਦਾ ਜਿਹੜਾ ਸਰੀਰ ਹੈ ਉਹਦੇ 'ਚ 70% ਦੇ ਲਗਭਗ ਪਾਣੀ ਹੈ। ਸਾਡਾ ਜੋ DNA ਹੈ ਜਾਂ ਜੋ ਸਾਡੇ ਸੈੱਲ ਦਾ ਸਟਰਕਚਰ ਹੈ, ਉਹਦਾ ਆਧਾਰ ਵੀ ਤੇ ਪਾਣੀਓ ਹੀ ਹੈ ਨਾ। ਮਤਲਬ ਪਾਣੀ ਦੇ ਨਾਲ ਸਾਡਾ ਪੂਰਾ ਸਰੀਰ ਚੱਲ ਰਿਹਾ, ਔਰ ਸਭ ਤੋਂ ਜ਼ਿਆਦਾ ਸਾਡੇ ਸਰੀਰ ਦੇ ਵਿੱਚ ਪਾਣੀ ਹੀ ਹੈ। ਇਸ ਧਰਤੀ ਤੇ 70-71% ਦੇ ਲਗਭਗ ਪਾਣੀ ਹੈ, ਔਰ ਉਸੇ ਤਰ੍ਹਾਂ ਸਾਡੇ ਸਰੀਰ ਦੇ ਵਿੱਚ ਵੀ ਇੰਨੀ ਮਾਤਰਾ 'ਚ ਪਾਣੀ ਹੈ।
ਔਰ ਇਸੇ ਤਰ੍ਹਾਂ ਰੁੱਖਾਂ ਬੂਟਿਆਂ ਦੇ ਵਿੱਚ ਵੀ ਪਾਣੀ ਹੈ, ਮਤਲਬ ਕਿ ਸਭ ਦੀ ਉਹ ਪਾਲਣਾ ਕਰ ਰਿਹਾ। ਭਾਈ ਗੁਰਦਾਸ ਜੀ ਕਹਿੰਦੇ ਨੇ ਪਾਣੀ ਕਿਵੇਂ ਪਾਲਣਾ ਕਰਦਾ? ਪਹਿਲਾਂ ਤੇ ਉਹ ਰੁੱਖ ਨੂੰ ਪਾਲਦਾ। ਜਦੋਂ ਰੁੱਖ ਨੂੰ ਕੋਈ ਵੱਢ ਦਿੰਦਾ ਔਰ ਉਹਦੀ ਕੋਈ ਕਿਸ਼ਤੀ ਬਣਾ ਦਿੰਦਾ, ਜਾਂ ਪੁਰਾਣੇ ਸਮਿਆਂ 'ਚ ਜਿਹੜੇ ਲੱਕੜ ਦੇ ਜਹਾਜ਼ ਬਣਾਏ ਜਾਂਦੇ ਸੀ ਅੱਜ ਤੋਂ ਕਈ ਸਦੀਆਂ ਪਹਿਲਾਂ, ਤੇ ਉਹ ਪਾਣੀ ਦੇ ਉੱਤੇ ਚੱਲਦੇ ਸੀ, ਤੈਰਦੇ ਸੀ। ਅੱਜ ਵੀ ਲੱਕੜ ਦੀਆਂ ਕਿਸ਼ਤੀਆਂ ਪਾਣੀ ਦੇ ਉੱਤੇ ਤੈਰਦੀਆਂ ਤੁਸੀਂ ਵੇਖਦੇ ਹੋ। ਲੱਕੜ ਪਾਣੀ ਤੇ ਤੈਰਦੀ ਹੈ। ਭਾਈ ਗੁਰਦਾਸ ਜੀ ਕਹਿੰਦੇ ਨੇ ਉਹ ਇਸ ਕਰਕੇ ਤੈਰਦੀ ਹੈ ਕਿਉਂਕਿ ਪਾਣੀ ਨੇ ਲੱਕੜ ਨੂੰ ਪਾਲਿਆ। ਜਦੋਂ ਉਹ ਰੁੱਖ ਸੀ ਉਦੋਂ ਵੀ ਪਾਲਿਆ, ਤੇ ਜਦੋਂ ਉਹਨੂੰ ਕਿਸੇ ਨੇ ਵੱਢ ਦਿੱਤਾ ਉਹਦੇ ਫੱਟੇ ਬਣਾ ਦਿੱਤੇ, ਉਹਦੀ ਕਿਸ਼ਤੀ ਬਣਾ ਦਿੱਤੀ। ਤੇ ਅੱਜ ਵੀ ਪਾਣੀ ਉਹਨੂੰ ਡੁੱਬਣ ਨਹੀਂ ਦਿੰਦਾ, ਉਹਨੂੰ ਆਪਣੇ ਉੱਤੇ ਤੈਰਾਂਦਾ ਹੈ ਪਾਣੀ। ਉਹ ਅੱਜ ਵੀ ਆਪਣਾ ਬਿਰਧ ਪਾਲ ਰਿਹਾ ਹੁੰਦਾ ਹੈ। ਅੱਜ ਵੀ ਉਹ ਇੱਕ ਬੱਚੇ ਦੇ ਵਾਂਗਰਾਂ ਪਾਣੀ ਜਿਹੜਾ ਉਹ ਲੱਕੜ ਨੂੰ ਆਪਣੇ ਵਿੱਚ ਡੁੱਬਣ ਨਹੀਂ ਦਿੰਦਾ। ਜਿਵੇਂ ਇੱਕ ਪਿਤਾ ਆਪਣੇ ਬੱਚੇ ਦੀ ਸੰਭਾਲ ਕਰਦਾ ਹੈ, ਉਹ ਰੁੱਖ ਵੱਡੇ ਜਾਣ ਤੋਂ ਬਾਅਦ ਵੀ ਲੱਕੜ ਨੂੰ ਸੰਭਾਲਦਾ ਹੈ। ਭਾਈ ਗੁਰਦਾਸ ਜੀ ਤੇ ਵੀ ਕਹਿੰਦੇ ਨੇ ਜੇ ਲੱਕੜ ਦੇ ਅੰਦਰ ਅਸੀਂ ਲੋਹੇ ਦਾ ਕਿੱਲ ਲਾ ਦਈਏ ਨਾ, ਵੈਸੇ ਲੋਹਾ ਪਾਣੀ 'ਚ ਡੁੱਬ ਜਾਂਦਾ ਹੈ, ਪਰ ਜੇ ਉਹ ਲੱਕੜ 'ਚ ਲਾ ਦਿੱਤਾ ਜਾਏ ਤੇ ਉਹ ਵੀ ਤੈਰ ਜਾਂਦਾ ਹੈ, ਕਿਉਂਕਿ ਲੱਕੜ ਦਾ ਸੰਗ ਕਰਨ ਕਰਕੇ ਪਾਣੀ ਉਹਨੂੰ ਵੀ ਨਹੀਂ ਡੋਬਦਾ। ਫਿਰ ਭਾਈ ਗੁਰਦਾਸ ਕਹਿੰਦੇ ਨੇ ਜਿਹੜੀ ਚੰਦਨ ਦੀ ਲੱਕੜ ਹੁੰਦੀ ਹੈ ਨਾ, ਉਹ ਪਾਣੀ 'ਚ ਡੁੱਬ ਜਾਂਦੀ ਹੈ। ਪੁਰਾਣੇ ਸਮਿਆਂ 'ਚ ਚੰਦਨ ਦੀ ਜਿਹੜੀ ਪਰਖ ਹੁੰਦੀ ਸੀ ਨਾ, ਉਹ ਇਸ ਤਰੀਕੇ ਨਾਲ ਹੀ ਹੁੰਦੀ ਸੀ। ਅਗਰ ਇਹ ਡੁੱਬੈ ਜਾਣ ਕੈ, ਭਾਈ ਗੁਰਦਾਸ ਜੀ ਕਹਿੰਦੇ ਨੇ ਪਾਣੀ ਕਾਠ ਨਾ ਡੋਬਈ ਪਾਲੈ ਦੀ ਲੱਜੈ, ਸਿਰ ਕਰਵਤ ਧਰਾਏ ਕੈ ਸਿਰ ਚੜਿਆ ਭੱਜੈ। ਭਾਈ ਗੁਰਦਾਸ ਕਹਿੰਦੇ ਨੇ ਅਗਰ ਇਹ ਡੋਬਿਆ ਜਾਣ ਕੇ, ਚੰਦਨ ਦੀ ਲੱਕੜ ਨੂੰ ਪਾਣੀ ਆਪਣੇ ਵਿੱਚ ਜਾਣ ਕੇ ਡੋਬ ਦਿੰਦਾ। ਕਿਉਂ? ਕਿਉਂਕਿ ਚੰਦਨ ਨੂੰ ਜਦੋਂ ਖਰੀਦਣ ਵਾਲੇ ਲੋਕ ਆਏ ਤੇ ਉਹਨਾਂ ਕਿਹਾ ਵੀ ਇਹਦੀ ਪਰਖ ਕਰ ਲਈਏ, ਤੇ ਪਰਖ ਕਰਨ ਵਾਸਤੇ ਉਹਨਾਂ ਕੀ ਕੀਤਾ? ਲੱਕੜ ਨੂੰ ਪਾਣੀ 'ਚ ਸੁੱਟ ਦਿੱਤਾ ਵੀ ਜੇ ਤੇ ਨਕਲੀ ਹੋਏਗਾ ਚੰਦਨ ਤੇ ਉੱਤੇ ਤੈਰ ਜਾਏਗਾ, ਜੇ ਅਸਲੀ ਹੋਏਗਾ ਤੇ ਡੁੱਬ ਜਾਏਗਾ। ਉਹਨਾਂ ਸਮਿਆਂ 'ਚ ਇਸ ਤਰ੍ਹਾਂ ਪਛਾਣ ਕੀਤੀ ਜਾਂਦੀ ਸੀ। ਭਾਈ ਗੁਰਦਾਸ ਕਹਿੰਦੇ ਨੇ ਬਾਕੀ ਸਾਰੀਆਂ ਲੱਕੜਾਂ ਪਾਣੀ ਤੇ ਤਰ ਜਾਂਦੀਆਂ ਨੇ, ਪਰ ਚੰਦਨ ਦੀ ਲੱਕੜ ਡੁੱਬ ਜਾਂਦੀ ਹੈ। ਕਿਉਂ ਡੁੱਬ ਜਾਂਦੀ ਹੈ? ਕਿਉਂਕਿ ਉਹਦੀ ਪਛਾਣ ਹੀ ਇਹ ਹੈ ਕਿ ਉਹ ਅਸਲੀ ਚੰਦਨ ਹੈ, ਤਾਂ ਉਹ ਪਾਣੀ 'ਚ ਡੁੱਬਿਆ। ਤੇ ਪਾਣੀ ਇਸ ਕਰਕੇ ਚੰਦਨ ਨੂੰ, ਅਸਲੀ ਚੰਦਨ ਨੂੰ ਡੋਬ ਦਿੰਦਾ ਕਿ ਅੱਜ ਮੇਰੇ ਪੁੱਤਰ ਦਾ ਮੁੱਲ ਪੈਣਾ, ਤੇ ਜੇ ਇਹਨੂੰ ਮੈਂ ਤੈਰਾ ਦਿੱਤਾ, ਜੇ ਉੱਪਰ ਤੈਰ ਗਿਆ ਤੇ ਭਾਈ ਗੁਰਦਾਸ ਕਹਿੰਦੇ ਨੇ ਨਕਲੀ ਸਮਝ ਕੇ ਉਹਨੂੰ ਉਹਦੇ ਗਾਹਕ ਛੱਡ ਜਾਣਗੇ, ਜੇ ਡੁੱਬ ਜਾਏਗਾ ਤੇ ਇਹਦਾ ਮੁੱਲ ਪੈ ਜਾਏਗਾ। ਇਸ ਕਰਕੇ ਪਾਣੀ ਅਸਲੀ ਚੰਦਨ ਨੂੰ ਆਪਣੇ ਆਪ ਵਿੱਚ ਡੋਬ ਲੈਂਦਾ ਹੈ। ਪਾਣੀ ਸਾਰੀ ਸ੍ਰਿਸ਼ਟੀ ਦੀ ਪਾਲਣਾ ਕਰ ਰਿਹਾ ਹੈ, ਤੇ ਮਹਾਰਾਜ ਜੀ ਨੇ ਪਾਣੀ ਨੂੰ ਪਿਤਾ ਕਹਿ ਦਿੱਤਾ, ਬੜਾ ਉੱਚਾ ਦਰਜਾ ਦੇ ਦਿੱਤਾ ਪਾਣੀ ਨੂੰ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹੱਤ। ਵੈਸੇ ਪਾਣੀ ਜਿਹੜਾ ਨਾ ਨਿਮਰਤਾ ਦਾ ਵੀ ਪ੍ਰਤੀਕ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਵਿੱਚ ਨਾ ਪਾਣੀ ਦਾ ਬਹੁਤ ਥਾਵਾਂ ਤੇ ਜ਼ਿਕਰ ਆਇਆ, ਔਰ ਇਹਨੂੰ ਨਿਮਰਤਾ ਦੇ ਪ੍ਰਤੀਕ ਵਜੋਂ ਵੀ ਵਰਤਿਆ ਗਿਆ ਹੈ। ਫਿਰ ਮਹਾਰਾਜ ਧਰਤੀ ਦੀ ਗੱਲ ਕਰਦੇ ਨੇ, ਮਾਤਾ ਧਰਤ ਮਹੱਤ। ਵੱਡੀ ਮਾਤਾ, ਵੱਡੀ ਮਾਂ ਕੌਣ ਹੈ ਸ੍ਰਿਸ਼ਟੀ ਦੀ? ਇਹ ਸਾਰੀ ਵਨਸਪਤੀ, ਜਿੰਨੇ ਮਨੁੱਖ ਨੇ, ਜੀਵ ਜੰਤੂ ਨੇ, ਉਹਨਾਂ ਸਾਰਿਆਂ ਦੀ ਇੱਕੋ ਹੀ ਮਾਂ ਹੈ, ਉਹ ਧਰਤੀ ਹੈ। ਧਰਤੀ ਨੂੰ ਮਹਾਰਾਜ ਨੇ ਮਾਂ ਇਸ ਕਰਕੇ ਕਿਹਾ ਕਿਉਂਕਿ ਧਰਤੀ ਦੇ ਵਿੱਚੋਂ ਹੀ ਮਨੁੱਖ ਦਾ ਜਨਮ ਹੈ, ਧਰਤੀ ਦੇ ਵਿੱਚੋਂ ਹੀ ਹਰ ਚੀਜ਼ ਦਾ ਜਨਮ ਹੁੰਦਾ ਹੈ। ਤੁਸੀਂ ਕਹੋਗੇ ਜੀ ਧਰਤੀ 'ਚੋਂ ਮਨੁੱਖ ਦਾ ਜਨਮ ਕਿਵੇਂ ਹੁੰਦਾ? ਕਿਉਂਕਿ ਸਾਡਾ ਜਿਹੜਾ ਜੀਵਨ ਹੈ ਨਾ, ਉਹ ਕਿਤੇ ਨਾ ਕਿਤੇ ਜਾ ਕੇ ਧਰਤੀ ਨਾਲ ਜੁੜਦਾ ਹੈ। ਜੇ ਅਸੀਂ ਜਨਮ ਦੀ ਵੀ ਗੱਲ ਕਰ ਲਈਏ, ਬੇਸ਼ੱਕ ਇੱਕ ਮਨੁੱਖ ਦਾ ਜਨਮ ਮਾਂ ਦੀ ਕੁੱਖ 'ਚੋਂ ਹੁੰਦਾ ਹੈ, ਪਰ ਇੱਕ ਮਨੁੱਖ ਦੇ ਮਾਤਾ ਪਿਤਾ ਦੇ ਸੰਯੋਗ ਤੋਂ ਪਹਿਲਾਂ ਇੱਕ ਮਨੁੱਖ ਦੀ ਸ਼ੁਰੂਆਤ ਮਿੱਟੀ 'ਚੋਂ ਹੀ ਹੁੰਦੀ ਹੈ। ਕਿ ਮਿੱਟੀ ਦੇ ਵਿੱਚ ਕੋਈ ਫਸਲ ਉੱਗੀ, ਉਹ ਖੁਰਾਕ ਬਣੀ, ਉਹ ਅੱਗੇ ਮਨੁੱਖਾਂ ਤੱਕ ਪਹੁੰਚੀ, ਮਾਤਾ ਪਿਤਾ ਤੱਕ ਪਹੁੰਚੀ, ਉਹ ਖੁਰਾਕ ਤੋਂ ਅੱਗੇ ਖੂਨ ਬਣਿਆ, ਬਿੰਦ ਬਣੀ, ਫਿਰ ਅੱਗੇ ਜੋ ਹੈ ਉਹ ਇੱਕ ਬੱਚੇ ਦਾ ਜਨਮ ਹੋਇਆ, ਫਿਰ ਬੱਚਾ ਜਵਾਨ ਹੋਇਆ, ਜਵਾਨ ਤੋਂ ਬਾਅਦ ਫਿਰ ਉਹ ਬੁਢੇਪੇ ਵੱਲ ਵਧਿਆ, ਫਿਰ ਇੱਕ ਦਿਨ ਉਹ ਸਰੀਰ ਖਤਮ ਹੋ ਗਿਆ, ਵਿੱਚੋਂ ਰੂਹ ਨਿਕਲ ਗਈ, ਮੌਤ ਹੋ ਗਈ, ਉਹ ਸਰੀਰ ਨੂੰ ਚਿਖਾ ਵਿੱਚ ਸਾੜ ਦਿੱਤਾ ਗਿਆ, ਉਹ ਸਰੀਰ ਫਿਰ ਜਾ ਕੇ ਮਿੱਟੀ ਦੇ ਵਿੱਚ ਮਿਲ ਗਿਆ।
ਸ਼ੁਰੂਆਤ ਵੀ ਮਿੱਟੀ ਚੋਂ ਹੋਈ ਔਰ ਐਂਡ ਵੀ ਮਿੱਟੀ ਤੱਕ ਜਾ ਕੇ ਹੋਇਆ। ਬਾਬਾ ਫਰੀਦ ਸਾਹਿਬ ਜੀ ਨੇ ਨਾ ਆਪਣੇ ਸ਼ਲੋਕਾਂ 'ਚ ਬਚਨ ਤਾਂ ਹੀ ਕੀਤੇ ਸਨ, ਫਰੀਦਾ ਖਾਕ ਨਾ ਨਿੰਦੀਐ, ਖਾਕੂ ਜੇੜ ਨਾ ਕੋਏ, ਜੀਵੰਦਿਆਂ ਪੈਰਾਂ ਤਲੇ ਮੋਇਆਂ ਉੱਪਰ ਹੋਏ। ਕਹਿੰਦੇ ਖਾਕ ਨੂੰ ਨਾ ਕਦੇ ਨਿੰਦੀ ਨਾ, ਕਿਉਂਕਿ ਖਾਕ ਵਰਗਾ, ਮਿੱਟੀ ਵਰਗਾ ਹੋਰ ਕੌਣ ਹੋ ਸਕਦਾ ਹੈ, ਜਿਹੜੀ ਜਿਉਂਦਿਆਂ ਪੈਰਾਂ ਥੱਲੇ ਔਰ ਮਰਨ ਤੋਂ ਬਾਅਦ ਉੱਤੇ ਹੁੰਦੀ ਹੈ। ਇਸ ਕਰਕੇ ਹਰ ਇੱਕ ਚੀਜ਼ ਦਾ ਜਨਮ ਧਰਤੀ ਚੋਂ ਹੋਇਆ। ਤੁਹਾਨੂੰ ਜੋ ਕੁਝ ਵੀ ਧਰਤੀ ਤੇ ਨਜ਼ਰ ਆਉਂਦਾ ਨਾ, ਕੁਛ ਵੀ ਨਜ਼ਰ ਆਉਂਦਾ, ਵੱਡੀਆਂ ਵੱਡੀਆਂ ਬਿਲਡਿੰਗਾਂ, ਉੱਡਦੇ ਜਹਾਜ਼, ਸੜਕਾਂ, ਕਾਰਾਂ, ਗੱਡੀਆਂ, ਟ੍ਰੇਨਾਂ, ਮਨੁੱਖ ਦੇ ਪਹਿਨੇ ਹੋਏ ਕੱਪੜੇ, ਖਾਣ ਵਾਲੇ ਪਦਾਰਥ, ਕੋਈ ਵੀ ਵਸਤੂ ਤੁਹਾਨੂੰ ਨਜ਼ਰ ਆਉਂਦੀ ਹੈ ਉਹ ਧਰਤੀ ਚੋਂ ਹੀ ਪੈਦਾ ਹੋਈ ਹੈ। ਬੇਸ਼ੱਕ ਉਹ ਕਿਸੇ ਵੀ ਧਾਤ ਤੋਂ ਬਣੀ ਹੈ, ਔਰ ਉਹ ਧਾਤ ਨਿਕਲੀ ਤੇ ਧਰਤੀ ਦੇ ਵਿੱਚੋਂ ਹੀ ਹੈ ਨਾ, ਭਾਵੇਂ ਲੋਹਾ ਹੈ, ਭਾਵੇਂ ਸੋਨਾ ਹੈ, ਭਾਵੇਂ ਚਾਂਦੀ ਹੈ, ਕੋਈ ਵੀ ਧਾਤ ਹੈ। ਸਭ ਦੀ ਜਨਨੀ ਜੋ ਹੈ ਉਹ ਧਰਤੀ ਹੈ। ਮਨੁੱਖ ਵੀ ਧਰਤੀ ਦੇ ਵਿੱਚੋਂ ਹੀ ਪੈਦਾ ਹੁੰਦਾ ਹੈ ਔਰ ਧਰਤੀ ਦੇ ਵਿੱਚ ਹੀ ਮਿਲ ਜਾਂਦਾ ਹੈ। ਜਿਹਦਾ ਪਿਛੋਕੜ ਵੇਖੀਏ, ਮਾਂ ਦੀ ਕੁੱਖ ਤੋਂ ਪਹਿਲਾਂ ਇਹਦਾ ਪਿਛੋਕੜ ਕਿਤੇ ਜਾ ਕੇ ਧਰਤੀ ਦੇ ਨਾਲ ਹੀ ਜੁੜੇਗਾ। ਸੋ ਜਿਹੜਾ ਪਾਣੀ ਹੈ ਔਰ ਧਰਤੀ ਹੈ, ਸਭ ਤੋਂ ਵੱਡੇ ਮਾਂ ਪਿਓ ਮਨੁੱਖ ਲਈ ਇਹੀ ਨੇ, ਪਾਣੀ ਔਰ ਧਰਤੀ। ਜੇ ਤੁਸੀਂ ਇਹਦੀ ਗਹਿਰਾਈ ਦੇ ਵਿੱਚ ਜਾਓਗੇ, ਔਰ ਉਸ ਤੋਂ ਬਾਅਦ ਬਾਕੀ ਜਿਹੜੇ ਮਾਤਾ ਪਿਤਾ, ਜਿਨ੍ਹਾਂ ਨੂੰ ਜਿਹੜੀ ਮਾਂ ਜਿਹਦੀ ਕੁੱਖ ਚੋਂ ਜਨਮ ਹੁੰਦਾ ਉਹਨੂੰ ਅਸੀਂ ਮਾਂ ਕਹਿੰਦੇ ਹਾਂ, ਉਹ ਵੀ ਬੜੀ ਸਤਿਕਾਰਯੋਗ ਹੈ। ਤੇ ਧਰਤੀ ਮਾਂ ਜਿਹੜੀ ਹੈ ਉਹ ਵੀ ਬੜੀ ਸਤਿਕਾਰਯੋਗ ਹੈ, ਕਿਉਂਕਿ ਉਹਦੇ ਚੋਂ ਸਾਨੂੰ ਜਨਮ ਹੀ ਨਹੀਂ ਇਕੱਲਾ ਮਿਲਦਾ। ਜਿੰਨਾ ਚਿਰ ਅਸੀਂ ਰਹਿੰਦੇ ਹਾਂ ਦੀ ਗੋਦ ਵਿੱਚ ਹੀ ਖੇਡਦੇ ਹਾਂ, ਧਰਤੀ ਦੀ ਗੋਦ ਵਿੱਚ ਹੀ। ਇੱਕ ਤਰ੍ਹਾਂ ਨਾਲ ਜਿੰਨੇ ਵੀ ਮਨੁੱਖ ਨੇ ਧਰਤੀ ਤੇ, ਜਿੰਨੀ ਵੀ ਵਨਸਪਤੀ ਹੈ, ਜਿੰਨੇ ਵੀ ਜੀਵ ਜੰਤੂ ਨੇ, ਉਹ ਹੈ ਤੇ ਧਰਤੀ ਦੀ ਗੋਦ ਵਿੱਚੋਂ ਹੀ ਨੇ ਨਾ। ਔਰ ਧਰਤੀ ਤੇ ਜਿਹੜਾ ਐਟਮੋਸਫੇਅਰ ਬਣਿਆ ਹੋਇਆ, ਔਰ ਕਿਵੇਂ ਧਰਤੀ ਜਿਹੜੀ ਆ ਉਹ ਸਾਨੂੰ ਹੋਰ ਜਿਹੜੀਆਂ ਬੁਰੀਆਂ ਕਿਰਨਾਂ ਨੇ ਸਾਡੇ ਸਰੀਰ ਲਈ, ਸਾਡੇ ਵਾਸਤੇ, ਉਹਨਾਂ ਤੋਂ ਬਚਾਉਂਦੀ ਹੈ। ਫਿਰ ਉਹ ਸਾਨੂੰ ਹਰ ਤਰ੍ਹਾਂ ਦਾ ਖਾਣਾ ਜਿਹੜਾ ਉਹ ਮੁਹੱਈਆ ਕਰਵਾਉਂਦੀ ਹੈ। ਕੁਛ ਵੀ ਸਾਨੂੰ ਧਰਤੀ ਚੋਂ ਮਿਲਦਾ ਹੈ। ਅਸੀਂ ਥੋੜ੍ਹੇ ਜਿਹੇ ਬੀਜ ਜ਼ਮੀਨ ਚੋਂ ਬੀਜਦੇ ਹਾਂ ਤੇ ਉਹਦੇ ਬਦਲੇ ਸਾਨੂੰ ਕਈ ਗੁਣਾ ਵਧਾ ਕੇ ਧਰਤੀ ਸਾਨੂੰ ਦਿੰਦੀ ਹੈ। ਮੰਨ ਲਓ ਅਸੀਂ ਇੱਕ ਕਿੱਲੇ 'ਚ 1 ਮਣ ਬੀਜ ਪਾਤਾ ਕਣਕ ਦਾ, ਤੇ ਉਹਦੇ ਬਦਲੇ ਸਾਨੂੰ ਉਹ ਕਈ ਕੁਆਂਟਲ ਜਿਹੜਾ ਉਹ ਦੇ ਦਿੰਦੀ ਹੈ, ਕਈ ਮਣ ਦੇ ਦਿੰਦੀ ਹੈ। ਅਸੀਂ ਇੱਕ ਬੀਜ ਲਾਤਾ ਕਿਸੇ ਰੁੱਖ ਦਾ, ਔਰ ਕੁਝ ਸਾਲਾਂ ਬਾਅਦ ਉਹ ਰੁੱਖ ਵੱਡਾ ਹੋ ਗਿਆ, ਫਿਰ ਉਹਦੇ ਤੇ ਫਲ ਲੱਗੇ, ਔਰ ਕਿੰਨੇ ਹੀ ਗੁਣਾ ਵਧਾ ਕੇ ਉਹਨੇ ਫਲ ਔਰ ਬੀਜ ਸਾਨੂੰ ਜਿਹੜੇ ਨੇ ਉਹ ਵਾਪਸ ਮੋੜ ਦਿੱਤੇ। ਧਰਤੀ ਹਰ ਚੀਜ਼ ਨੂੰ ਮਲਟੀਪਲਾਈ ਕਰਦੀ ਹੈ। ਉਹ ਮਤਲਬ ਇੱਕ ਚੀਜ਼ ਤੁਸੀਂ ਉਹਨੂੰ ਦਿਓਗੇ, ਉਹ ਕਈ ਗੁਣਾ ਵਧਾ ਕੇ ਤੁਹਾਨੂੰ ਦੇਵੇਗੀ। ਤੇ ਧਰਤੀ ਹਰ ਤਰ੍ਹਾਂ ਨਾਲ ਸਾਡੀ ਪਾਲਣਾ ਕਰਦੀ ਹੈ। ਜਿੰਨੀਆਂ ਸਾਡੇ ਕੋਲ ਸਹੂਲਤਾਂ ਨੇ ਉਹ ਵੀ ਧਰਤੀ ਚੋਂ ਪੈਦਾ ਹੋਈਆਂ ਨੇ, ਅਸੀਂ ਵੀ ਧਰਤੀ ਚੋਂ ਪੈਦਾ ਹੋਏ ਹਾਂ। ਔਰ ਸਾਡੇ ਜੀਵਨ ਲਈ ਜਿਹੜੀ ਖੁਰਾਕ ਦੀ ਲੋੜ ਹੈ ਉਹ ਵੀ ਧਰਤੀ ਚੋਂ ਮਿਲਦੀ ਹੈ। ਤੇ ਇਸ ਕਰਕੇ ਗੁਰੂ ਸਾਹਿਬ ਜੀ ਨੇ ਨਾ ਧਰਤੀ ਨੂੰ ਮਾਤਾ ਕਿਹਾ, ਮਾਂ ਕਿਹਾ, ਵੱਡੀ ਮਾਂ ਕਿਹਾ। ਇਸ ਕਰਕੇ ਇਹਦੀ ਸੰਭਾਲ ਕਰਨੀ ਚਾਹੀਦੀ ਹੈ। ਤੇ ਗੁਰੂ ਨਾਨਕ ਦੇਵ ਸਾਹਿਬ ਜਿਹੜਾ ਅੱਜ ਤੋਂ 550 ਸਾਲ ਪਹਿਲਾਂ ਸੰਦੇਸ਼ ਦੇ ਗਏ ਸੀ ਨਾ, ਬਈ ਸਾਡੇ ਲਈ ਜਿਹੜੀ ਪਵਨ ਹੈ, ਪਾਣੀ ਹੈ, ਧਰਤੀ ਹੈ, ਉਹ ਕਿੰਨੇ ਜ਼ਿਆਦਾ ਜ਼ਰੂਰੀ ਨੇ ਔਰ ਕਿੰਨੇ ਖਾਸ ਨੇ ਸਾਡੇ ਲਈ, ਔਰ ਕਿੰਨਾ ਸਾਨੂੰ ਇਹਨਾਂ ਦੀ ਪਵਿੱਤਰਤਾ ਲਈ ਧਿਆਨ ਰੱਖਣਾ ਚਾਹੀਦਾ। ਗੁਰੂ ਸਾਹਿਬ ਜੀ ਨੇ ਸਾਨੂੰ ਕਿੰਨੇ ਸੌ ਸਾਲ ਪਹਿਲਾਂ ਹੀ ਦੱਸਤਾ। ਜਿਵੇਂ ਅੱਜ ਜ਼ਿਕਰ ਹੁੰਦਾ ਹੀ ਹੈ, ਔਰ ਬਈ ਜਿਵੇਂ ਪਵਨ ਖਰਾਬ ਹੋ ਰਹੀ ਹੈ, ਜ਼ਹਿਰੀਲੀ ਹੋ ਰਹੀ ਹੈ, ਧਰਤੀ ਨੂੰ ਅਸੀਂ ਜ਼ਹਿਰੀਲਿਆਂ ਕਰ ਰਹੇ ਹਾਂ ਔਰ ਪਾਣੀ ਨੂੰ ਅਸੀਂ ਗੰਦਲਾ ਕਰ ਰਹੇ ਹਾਂ। ਤੇ ਇਹ ਗੁਰੂ ਨਾਨਕ ਦੇਵ ਸਾਹਿਬ ਜੀ ਦਾ ਸੰਦੇਸ਼ ਸਾਨੂੰ ਯਾਦ ਰੱਖਣਾ ਚਾਹੀਦਾ ਹੈ। ਗੁਰੂ ਸਾਹਿਬ ਜੀ ਵਨਸਪਤੀ ਦਾ, ਇਸ ਕਾਇਨਾਤ ਦਾ, ਪਵਨ ਦਾ, ਪਾਣੀ ਦਾ, ਧਰਤੀ ਦਾ ਵੀ ਬਹੁਤ ਜ਼ਿਆਦਾ ਖਿਆਲ ਰੱਖਦੇ ਸੀ। ਔਰ ਅਵੇਅਰ ਉਹਨਾਂ ਨੇ ਅੱਜ ਤੋਂ 550 ਸਾਲ ਪਹਿਲਾਂ ਹੀ ਕਰਤਾ ਵੀ ਕਿਵੇਂ ਸਾਨੂੰ ਇਹਨਾਂ ਦੇ ਯੋਗਦਾਨ ਨੂੰ ਆਪਣੇ ਜੀਵਨ ਦੇ ਵਿੱਚ ਸਮਝਣਾ ਚਾਹੀਦਾ ਹੈ ਔਰ ਕਿਵੇਂ ਇਹਨਾਂ ਦੀ ਪਵਿੱਤਰਤਾ ਨੂੰ, ਸਾਫ਼ ਸਫਾਈ ਨੂੰ ਸਾਨੂੰ ਕਾਇਮ ਰੱਖਣਾ ਚਾਹੀਦਾ ਹੈ। ਸੋ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਦਿਵਸ ਰਾਤ ਦੋਏ ਦਾਈ ਦਾਇਆ, ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸ਼ੱਕਤ ਕਾਲ, ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ ਨਾਲ। ਗੁਰੂ ਸਾਹਿਬ ਜੀ ਨੇ ਫਿਰ ਦਿਨ ਰਾਤ ਦਾ ਵੀ ਜ਼ਿਕਰ ਕੀਤਾ ਵੀ ਕਿਵੇਂ ਧਰਤੀ ਤੇ ਦਿਨ ਤੇ ਰਾਤ ਇੱਕ ਦਾਈ ਤੇ ਦਾਏ ਵਾਂਗਰਾਂ ਮਨੁੱਖ ਇਹਨਾਂ ਦੀ ਗੋਦ ਵਿੱਚ ਖੇਡ ਰਿਹਾ ਹੈ। ਫਿਰ ਮਹਾਰਾਜ ਅੱਗੇ
ਕਰਮਾਂ ਦੀ ਵੀ ਗੱਲ ਕਰਦੇ ਨੇ ਵੀ ਕੋਈ ਮਨੁੱਖ ਕਰਮਾਂ ਕਰਕੇ ਰੱਬ ਦੇ ਨੇੜੇ ਹੋ ਜਾਂਦਾ, ਕੋਈ ਕਰਮਾਂ ਕਰਕੇ ਦੂਰ ਹੋ ਜਾਂਦਾ। ਔਰ ਫਿਰ ਜਿਨ੍ਹਾਂ ਨੇ ਨਾਮ ਜਪਿਆ ਉਹ ਕਿਹੜੀ ਉਹਨਾਂ ਨੇ ਘਾਲਣਾ ਘਾਲੀ ਜਿਹਦੇ ਕਰਕੇ ਪ੍ਰਮਾਤਮਾ ਦੇ ਦਰ ਦੇ ਉੱਤੇ ਉਹਨਾਂ ਦੇ ਮੁੱਖ ਜਿਹੜੇ ਨੇ ਉਹ ਉਜਲੇ ਹੁੰਦੇ ਨੇ। ਸੋ ਸਾਨੂੰ ਵੀ ਗੁਰੂ ਸਾਹਿਬ ਜੀ ਦਾ ਇਹ ਸੰਦੇਸ਼ ਯਾਦ ਰੱਖਣਾ ਚਾਹੀਦਾ। ਸਾਨੂੰ ਵੀ ਇਸ ਧਰਤੀ ਦੇ ਉੱਤੇ ਰਹਿੰਦਿਆਂ ਹੋਇਆਂ ਜਿੰਨੇ ਕੁ ਸਮੇਂ ਲਈ ਅਸੀਂ ਇਸ ਜ਼ਮੀਨ ਉੱਤੇ ਆਏ ਹਾਂ, ਔਰ ਜਿੰਨਾ ਕੁਝ ਅਸੀਂ ਜੋ ਕੁਝ ਵੀ ਅਸੀਂ ਕਰ ਸਕਦੇ ਹਾਂ ਇਸ ਪਵਨ ਲਈ, ਇਸ ਪਾਣੀ ਲਈ ਔਰ ਧਰਤੀ ਲਈ, ਇਹਨੂੰ ਸਾਫ਼ ਸੁਥਰਾ ਰੱਖਣ ਵਾਸਤੇ ਔਰ ਇਹਦੀ ਸੰਭਾਲ ਵਾਸਤੇ ਉਹ ਸਾਨੂੰ ਯੋਗਦਾਨ ਪਾਉਣਾ ਚਾਹੀਦਾ ਹੈ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।